ਸਤਿ ਸ਼੍ਰੀ ਅਕਾਲ ਜੀ ਲੋਕ ਤਤ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਆਪਾਂ ਕਹਾਣੀ ਪਾਉਣ ਲੱਗੇ ਆ ਇੱਕ ਭੈਣ ਦੇ ਔਲਾਦ ਹੈ ਨਹੀਂ ਸੀ ਉਹਨਾਂ ਦੀ ਕਹਾਣੀ ਸੁਣਾਉਂਦੇ ਅੱਗੇ ਆਪਾਂ ਤਾਂ ਸਾਡੀ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰ ਦਿਓ ਅੱਗੇ ਸ਼ੇਅਰ ਕਰ ਲਿਆ ਕਰੋ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤਾਂ ਅੱਗੇ ਆਪਾਂ ਕਹਾਣੀ ਸੁਣਾਉਂਦੇ ਹਾਂ ਤਾਂ ਇੱਕ ਭੈਣ ਸੀਗੀ ਉਹਦੇ ਬੱਚਾ ਨਹੀਂ 7-8 ਸਾਲ ਹੋ ਗਏ ਸੀ ਤਾਂ ਉਹਦੇ ਪਤੀ ਨੂੰ ਕਹਿੰਦੀ ਆਪਾਂ ਵੀ ਜੇ ਕੋਈ ਬੱਚਾ ਗੋਦ ਲੈ ਲਈਏ ਰੋਜ਼ ਲੜਾਈ ਰਹਿੰਦੀ ਦੋਵੇਂ ਜੀਆਂ ਦੀ ਤਾਂ ਉਹ ਕਹਿੰਦੀ ਬੱਚਾ ਗੋਦ ਲੈ ਲੈਂਦੇ ਉਹ ਕਹਿੰਦਾ ਨਾ ਆਪਦਾ ਖੂਨ ਹੀ ਚਾਹੀਦਾ ਬਸ ਇਹੀ ਕਹਿ ਦਿੰਦਾ ਸੀ ਤਾਂ ਉਹ ਭੈਣ ਨੂੰ ਬੜਾ ਕੁੱਟ ਮਾਰ ਕੇ ਕੱਢਣ ਲੱਗ ਗਿਆ ਘਰੋਂ ਉਹ ਕਿਹਾ ਕਰੇ ਵੀ ਉਹ ਮੇਰੀ ਮਾਂ ਕਹਿੰਦੀ ਵੀ ਹੋਰ ਵਿਆਹ ਕਰਾ ਲੈ ਵੀ ਮਨਜ਼ੂਰੀ ਦੇ ਤੂੰ ਮੈਨੂੰ ਵੀ ਵਿਆਹ ਕਰਾ ਵੀ ਮੈਂ ਤੈਨੂੰ ਤੂੰ ਤੈਨੂੰ ਘਰੇ ਆਈ ਰਹੇਗੀ ਜਿੱਥੇ ਤੇਰਾ ਹੈਗਾ ਜਿਵੇਂ ਹੈਗੀ ਹੈ ਤੈਨੂੰ ਕਿਸ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਤਾਂ ਫਿਰ ਕਿੰਨਾ ਔਖਾ ਜਨਾਨੀ ਦਾ ਸਾਹਮਣੇ ਵਿਆਹ ਕਰਾਉਣਾ ਆਪਦੇ ਬੰਦੇ ਦਾ ਅਤੇ ਉਹਨੂੰ ਔਖਾ ਸੀਗਾ ਇਹ ਚੀਜ਼ ਉਹ ਹਾਂ ਨਹੀਂ ਸੀ ਕਰਦੀ ਤਾਂ ਕੁੱਟ ਕੁੱਟ ਕੇ ਇੱਕ ਨਿਭਾਈ ਨੇ ਘਰੋਂ ਬਾਹਰ ਕੱਢਤੀ ਉਹਦੇ ਘਰ ਵਾਲੇ ਨੇ ਬਾਹਰ ਸਿੱਟਤੀ ਕੱਢ ਕੇ ਤਾਂ ਉਹਦੀ ਇੱਕ ਗੁਆਂਢਣ 5-6 ਮਹੀਨੇ ਪਹਿਲਾਂ ਆਈ ਸੀ ਉੱਥੇ ਤਾਂ ਉਹ ਆ ਗਈ ਉਹ ਆ ਕੇ ਕਹਿਣ ਲੱਗ ਗਈ ਵੀ ਕਿਉਂ ਕੁੱਟਦੇ ਮਾਰਦੇ ਹੋ ਅਤੇ ਕਹਿੰਦੀ ਐਂ ਕਰੋ ਤੁਸੀਂ ਉਹ ਕਹਿੰਦਾ ਇਹਦੇ ਬੱਚਾ ਨਹੀਂ ਨਾ ਇਹ ਮੈਨੂੰ ਵਿਆਹ ਕਰਾਉਣ ਦਿੰਦੀ ਹੈ ਕਹਿੰਦੀ ਤੁਸੀਂ ਇਹਨੂੰ 3 ਮਹੀਨਿਆਂ ਦਾ ਟਾਈਮ ਦੇ ਦਿਓ ਕਹਿੰਦੀ ਉਦੋਂ ਬਾਅਦ ਨਾ ਬੱਚਾ ਹੋਇਆ ਤਾਂ ਤੁਸੀਂ ਇਹਨੂੰ ਵਿਆਹ ਕਰਾ ਲਿਓ ਕਹਿੰਦੀ ਤਾਂ ਕਹਿੰਦੀ ਮੈਨੂੰ ਸਮਝ ਹੀ ਨਹੀਂ ਮੇਰਾ ਪਤੀ ਕਿਵੇਂ ਉਹਦੀ ਗੱਲ ਮੰਨ ਗਿਆ ਕਹਿੰਦੀ ਉਹ ਤਾਂ ਕਿਸੇ ਦੀ ਗੱਲ ਹੀ ਨਾ ਮੰਨੇ ਕਦੇ ਕਹਿੰਦੀ ਤਾਂ ਕਹਿੰਦਾ ਠੀਕ ਹੈ ਕਹੀਂ 3 ਮਹੀਨੇ ਨਾ ਇਹਦੇ ਬੱਚਾ ਹੋਇਆ ਤਾਂ ਕਹੀਂ ਤੁਸੀਂ ਆਪਦਾ ਵਿਆਹ ਕਰਾ ਸਕਦੇ ਹੁਣ ਇਹਨਾਂ ਅੰਦਰ ਲੈ ਜਾਓ ਕਹਿੰਦੀ ਕੁੱਟੋ ਮਾਰੋ ਨਾ ਤਾਂ ਕਹਿੰਦੀ ਐਂ ਕਹਿਣ ਨਾ ਮੇਰਾ ਪਤੀ ਇੰਨੇ ਮੈਨੂੰ ਅੰਦਰ ਲੈ ਗਿਆ ਤਾਂ ਕਹਿੰਦੀ ਮੈਂ ਸੋਚਦੀ ਰਹਿ ਗਈ ਵੀ ਇਹ ਕੀ ਸੀ ਤਾਂ ਉਹ ਭੈਣ ਦੇ ਬੱਚਾ ਹੋਣ ਵਾਲਾ ਸੀ ਜਿਹੜੀ ਮੈਨੂੰ ਛਡਾਉਣ ਆਈ ਸੀ ਮੇਰੇ ਪਤੀ ਤੋਂ ਕਹਿੰਦੀ ਸੀ ਵੀ 3 ਮਹੀਨੇ ਦੇ ਦਿਓ ਤਾਂ ਕਹਿੰਦੀ ਮੈਂ 6 ਮਹੀਨੇ ਪਹਿਲਾਂ ਹੀ ਆਈ ਸੀ ਕਿਰਾਏ ਸਾਡੇ ਕੋਲ ਕਹਿੰਦੀ ਮੈਂ ਬਹੁਤ ਵਹਿੰਦੀ ਉੱਠਦੀ ਸੀ ਉਹਦੇ ਨਾਲ ਗੱਲਾਂ ਬਾਤਾਂ ਕਰ ਲੈਂਦੀ ਸੀ ਜੇ ਲੜਾਈ ਝਗੜਾ ਹੁੰਦਾ ਦੁੱਖ ਸੁੱਖ ਰੋ ਲੈਂਦੀ ਸੀ ਮੈਂ ਉਹਦੇ ਕੋਲ ਤਾਂ ਕਹਿੰਦੀ ਇੱਕ ਦਿਨ ਰਾਤ ਨੂੰ ਢਿੱਲੀ ਹੋ ਗਈ ਤਾਂ ਮੈਨੂੰ ਕਹਿੰਦੀ ਵੀ ਲੋਕਡਾਊਨ ਦਾ ਟਾਈਮ ਸੀ ਡਾਕਟਰ ਵੀ ਨਹੀਂ ਸੀ ਮਿਲਦੇ ਵੀ ਕਿਸੇ ਨਰਸ ਨੂੰ ਬੁਲਾ ਕੇ ਲਿਆਓ ਕੋਈ ਨਰਸ ਇਹੋ ਜਿਹੀ ਹੋਵੇ ਤਾਂ ਕਹਿੰਦੀ ਮੈਂ ਕਿਸੇ ਨੂੰ ਜਾਣਦੀ ਨਹੀਂ ਸੀ ਇੰਨਾ ਤਾਂ ਮੈਂ ਸਾਹਮਣੇ ਕਹਿੰਦੀ ਕੰਟੀ ਰਹਿੰਦੀ ਸਿਆਣੀ ਜੀ ਉਹਨੂੰ ਕਹਿਤਾ ਵੀ ਐਂ ਕਰਕੇ ਉਹ ਢਿੱਲੀ ਹੈ ਆਪਣੇ ਕੋਲ ਰਹਿੰਦੀ ਭੈਣ ਵੀ ਨਰਸ ਨੂੰ ਬੁਲਾ ਕੇ ਲਿਆਓ ਉਹ ਨਰਸ ਨੂੰ ਬੁਲਾ ਕੇ ਲਿਆਇਆ ਕਹਿੰਦੀ ਤਾਂ ਉਹਦੇ ਬੇਟੀ ਹੋਈ ਬੇਟੀ ਹੋਈ ਤਾਂ ਭੈਣ ਨੇ ਕੀਤਾ ਮੇਰੀ ਝੋਲੀ 'ਚ ਪਾਤੀ ਉਹ ਬੇਟੀ ਕਹਿੰਦੀ ਵੀ ਲੈ ਤੂੰ ਘਰੇ ਲੈ ਜਾ ਤਾਂ ਕਹਿੰਦੀ ਮੈਂ ਚੱਕ ਕੇ ਘਰੇ ਲਿਆਈ ਮੈਂ ਤਾਂ ਹੈਰਾਨ ਹੋ ਗਈ ਮੇਰੇ ਪਤੀ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਕਿਉਂ ਲਿਆਈ ਉਹ ਵੀ ਆਪਾਂ ਨਹੀਂ ਲੈਂਦੇ ਜਾਂ ਕੁਛ ਵੀ ਤਾਂ ਕਹਿੰਦੀ ਮੇਰਾ ਪਤੀ ਖੁਸ਼ ਹੋ ਗਿਆ ਖੁਸ਼ ਹੋ ਕੇ ਸਾਡੇ ਘਰੇ ਇੱਕ ਮਾਤਾ ਰਹੀ ਸੀ ਬੁੜੀ ਜੀ ਕਹਿੰਦੀ ਦਫ਼ਤਰ ਦੇ ਸਾਡੇ ਜਾਂਦੀ ਸੀ ਕੰਮ ਧੰਦਾ ਕਰਨ ਤਾਂ ਮੇਰੇ ਪਤੀ ਨੇ ਉਹਨੂੰ ਕਹਿਤਾ ਵੀ ਇਹਨੇ ਤਾਂ ਕਦੇ ਬੱਚੇ ਸੰਭਾਲੇ ਨਹੀਂ ਇਹਦੇ ਕਿਹੜੇ ਬੱਚੇ ਹੋਏ ਨੇ ਵੀ ਮਾਤਾ ਤੂੰ ਸਿਆਣੀ ਹੈ ਤੇਰੀ ਡਿਊਟੀ ਹੈ ਹੁਣ ਬੱਚੀ ਨਵਾਉਣਾ ਧਵਾਉਣਾ ਖਵਾਉਣਾ ਪਿਆਉਣਾ ਤੈਨੂੰ ਦੇਤੀ ਬੱਚੀ ਤਾਂ ਪਾਲ ਕੇ ਦੇਣੀ ਹੈ ਸਾਨੂੰ ਵੀ ਤੇਰੀ ਜਗ੍ਹਾ ਤਾਂ ਅਸੀਂ ਹੋਰ ਰੱਖ ਲਾਂਗੇ ਉੱਥੇ ਤੂੰ ਘਰੇ ਰਿਹਾ ਕਰੇ ਸਾਰਾ ਦਿਨ ਬਸ ਤੂੰ ਬੱਚਾ ਦੇਖਣਾ ਤਾਂ ਕਹਿੰਦੀ ਉਹ ਮਾਤਾ ਬੱਚਾ ਪਾਲਣ ਲੱਗ ਗਈ ਤਾਂ ਕਹਿੰਦੀ ਉਹ ਭੈਣ ਨੇ ਜਦੋਂ ਮੇਰੀ ਗੋਦੀ 'ਚ ਬੱਚੀ ਪਾਈ ਨਾ ਉਹ ਮੈਨੂੰ ਇੱਕ ਗੱਲ ਕਹਿ ਗਈ ਜਾਂਦੀ ਜਾਂਦੀ ਵੀ ਕਹਿੰਦੀ ਭੈਣ ਮੈਨੂੰ ਮਾਫ਼ ਕਰੀ ਕਹਿੰਦੀ ਇਹ ਬੱਚੀ ਨਜਾਇਜ਼ ਹੈ ਜਾਇਜ਼ ਨਹੀਂ ਹੈਗੀ ਕਹਿੰਦੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਮੇਰਾ ਪਤੀ ਕਨੇਡਾ ਗਿਆ ਵੀ ਉਹਦਾ ਬੱਚਾ ਨਹੀਂ ਹੈਗਾ ਮੇਰੇ ਪਤੀ ਦਾ ਵੀ ਨਜਾਇਜ਼ ਬੱਚਾ ਕਿਸੇ ਦਾ ਤਾਂ ਕਹਿੰਦੀ ਮੈਨੂੰ ਬੜਾ ਡਰ ਲੱਗਿਆ ਸੁਣ ਕੇ ਜੇ ਮੇਰੇ ਪਤੀ ਨੇ ਇਹ ਗੱਲ ਦਾ ਪਤਾ ਲੱਗ ਗਿਆ ਬੱਚਾ ਨਜਾਇਜ਼ ਹੈ ਤਾਂ ਉਹਨੇ ਤਾਂ ਜ਼ਮੀਨ ਲੈਣੀ ਉਹ ਤਾਂ ਚੱਕ ਕੇ ਬਾਹਰ ਮਾਰੂਗਾ ਬੱਚੇ ਨੇ ਮੈਨੂੰ ਤਾਂ ਕਹਿੰਦੀ ਇੱਕ ਗੱਲ ਦਾ ਤੈਨੂੰ ਹੋਰ ਪਤਾ ਲੱਗੂਗਾ ਬਾਅਦ 'ਚ ਕਹਿੰਦੀ ਉਹਦੇ ਵਾਸਤੇ ਮੈਨੂੰ ਫਿਰ ਮਾਫ਼ ਕਰ ਦੀ ਕਹਿੰਦੀ ਕਹਿੰਦੀ ਫਿਰ ਵੀ ਪਤਾ ਲੱਗੂਗਾ ਜੀ ਤੈਨੂੰ ਇੱਕ ਗੱਲ ਦਾ ਹੋਰ ਕਹਿੰਦੀ ਕਹਿੰਦੀ ਮੈਨੂੰ ਮਾਫ਼ ਕਰਦੀ ਉਹਦੇ ਵਾਸਤੇ ਜਦੋਂ ਪਤਾ ਲੱਗੂਗਾ ਉਦੋਂ ਵੀ ਮੈਨੂੰ ਤੂੰ ਵੱਧ ਘਟਣਾ ਜਲੀਆਂ ਕੱਟੀਆਂ ਨਾ ਸੁਣਾਈ ਕੋਈ ਦਰਸੀਸ ਨਾ ਦੇਈ ਕਹਿੰਦੀ ਮੈਨੂੰ ਉਸ ਟਾਈਮ ਜੋ ਤੈਨੂੰ ਪਤਾ ਲੱਗੂ ਕਹਿੰਦੀ ਮੈਨੂੰ ਕੁਝ ਸਮਝਿਆ ਨਹੀਂ ਕਹਿੰਦੀ ਮੈਂ ਕਿ ਛੱਡ ਪਰਾਂ ਆਪਾਂ ਨੂੰ ਬੱਚਾ ਮਿਲ ਗਿਆ ਚੱਲ ਆਪਾਂ ਬੱਚਾ ਪਾਲ ਲਾਂਗੇ ਵੀ ਕੀ ਪਤਾ ਕੀ ਕਹਿੰਦੀ ਹੋਊਗੀ ਇਹ ਤਾਂ ਕਹਿੰਦੀ ਉਸ ਟਾਈਮ ਬੱਚਾ ਪਾਲਣ ਲੱਗ ਗਏ ਬੜੇ ਖੁਸ਼ ਸੀ ਕਹਿੰਦੀ ਬੱਚਾ ਥੋੜ੍ਹੇ ਜਿਹੇ ਮਹੀਨਿਆਂ ਦਾ ਸੀ ਜਦੋਂ ਕਹਿੰਦੀ ਮੇਰੇ ਬੱਚਾ ਹੋਣ ਵਾਲਾ ਹੋ ਗਿਆ ਆਪਦੇ ਕਿਸਮਤ ਵਾਲੀ ਆਈ ਬੇਬੀ ਉਹ ਇੰਨੀ ਕਿਸਮਤ ਵਾਲੇ ਆਈ ਕਹਿੰਦੀ ਸਾਡੇ ਘਰ 'ਚ ਬੱਚਾ ਹੋਣਾ ਮੇਰਾ ਪਤੀ ਹੋਰ ਵੀ ਖੁਸ਼ ਕਹਿੰਦੀ ਉਹਨੂੰ ਚੱਕਿਆ ਕਰੇ ਇੰਨਾ ਪਿਆਰ ਕਰਿਆ ਕਰੇ ਉਹ ਕੁੜੀ ਨੂੰ ਵੀ ਇਹਦੀ ਵਜ੍ਹਾ ਨਾਲ ਸਾਡੇ ਬੱਚਾ ਆ ਗਿਆ ਤਾਂ ਕਹਿੰਦੀ ਮੇਰੇ ਬੇਟਾ ਹੋ ਗਿਆ ਬੇਟਾ ਵੀ ਮੇਰਾ ਵਾਹਵਾ ਹੋ ਗਿਆ ਕਹਿੰਦੀ ਵੀ 6 ਮਹੀਨਿਆਂ ਦਾ ਅਤੇ ਜਿਹੜੀ ਮਾਤਾ ਰਹਿੰਦੀ ਸੀ ਨਾ ਕਹਿੰਦੀ ਇੱਕ ਨੂੰ ਮੈਨੂੰ ਕਹਿੰਦੀ ਹੈ ਵੀ ਕਹਿੰਦੀ ਹੁਣ ਤਾਂ ਬੁਲਾ ਗਲੋਂ ਲਾ ਦੇ ਹੁਣ ਤਾਂ ਤੇਰੇ ਆਪਦੇ ਬੱਚਾ ਹੋ ਗਿਆ ਤਾਂ ਕਹਿੰਦੀ ਮੈਨੂੰ ਸਮਝ ਨਾ ਆਈ ਵੀ ਬੁਲਾ ਕਾਹਤੋਂ ਕਹਿੰਦੀ ਇਹ ਕਹਿੰਦੀ ਮੈਂ ਇਹਨੂੰ ਮੋੜ ਕੇ ਫੇਰ ਨਾ ਕਹਿੰਦੀ ਮੇਰੀ ਧੀ ਹੈ ਇਹ ਵੀ ਸਾਡੇ ਤਾਂ ਪੋਤੀ ਤਾਂ ਆਇਆ ਇਹਦੀ ਕਿਸਮਤ ਨਾਲ ਉਹ ਕਹਿੰਦੀ ਅੱਗੇ ਤੇਰੀ ਮਰਜ਼ੀ ਇਹੋ ਜਿਹਾ ਰੱਖ ਕੇ ਕੀ ਕਰਨਾ ਹੁੰਦਾ ਕਹਿੰਦੀ ਹੁਣ ਇਹ ਗੱਲ ਕਹੀ ਕਹਿੰਦੀ ਮੈਨੂੰ ਫੇਰ ਨਹੀਂ ਸਮਝ ਆਈ ਕੁਛ ਵੀ ਕਾਹਤੋਂ ਕਹਿੰਦੀ ਹੈ ਕਹਿੰਦੀ ਕੁਛ ਦਿਨ ਲੰਘੇ ਮਾਤਾ ਬਿਮਾਰ ਹੋ ਗਈ ਜ਼ਿਆਦੇ ਤਾਂ ਕਹਿੰਦੀ ਮੈਨੂੰ ਬੱਚੀ ਸੰਭਾਲਣੀ ਪੈ ਗਈ
ਤਾਂ ਆਪਦੇ ਬੇਟੇ ਨਾਲ ਬੱਚੀ ਸੰਭਾਲੀ ਮੈਂ ਨਵਾਉਣ ਧਵਾਉਣ ਲੱਗੀ ਬੇਟੀ ਨੂੰ ਦੇਖਿਆ ਤਾਂ ਕਹਿੰਦੀ ਬੇਟੀ ਤਾਂ ਕਹਿੰਦੀ ਖੁਸ ਰਹੀ ਸੀ ਤਾਂ ਕਹਿੰਦੀ ਮੈਨੂੰ ਫਿਰ ਸਮਝ ਆਈ ਇਹ ਗੱਲ ਦੇਖ ਕੇ ਕਹਿੰਦੀ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਉਸ ਟਾਈਮ ਵੀ ਜੇ ਮੇਰੇ ਪਤੀ ਨੂੰ ਪਤਾ ਲੱਗ ਗਿਆ ਵੀ ਉਹ ਤਾਂ ਉਸ ਟਾਈਮ ਕਹਿ ਦੂ ਵੀ ਛੱਡ ਦੇ ਇਹਨੂੰ ਬਸ ਇਹਨੂੰ ਬਹੁਤ ਡਰ ਲੱਗਿਆ ਕਹਿੰਦੀ ਮੈਂ ਚੁੱਪ ਕਰ ਗਈ ਉਸੇ ਟਾਈਮ ਵੀ ਆਹ ਗੱਲ ਸੀ ਉਹ ਜਿਹੜਾ ਕਹਿੰਦੀ ਸੀ ਮੈਨੂੰ ਮਾਫ਼ ਕਰ ਦੀ ਵੀ ਜਦੋਂ ਤੈਨੂੰ ਪਤਾ ਲੱਗੂਗਾ ਵੀ ਉਦੋਂ ਤਾਂ ਮੈਂ ਲੰਘ ਜੂੰਗੀ ਇੱਥੋਂ ਉਹ ਤਾਂ ਲੰਘ ਗਈ ਸੀ ਕਹਿੰਦੀ ਫੜਾ ਕੇ ਤਾਂ ਕਹਿੰਦੀ ਮੈਂ ਕੁਛ ਨਹੀਂ ਦੱਸਿਆ ਮੇਰੇ ਪਤੀ ਨੂੰ ਚੁੱਪ ਰਹੀ ਕਹਿੰਦੀ ਤਾਂ ਮੈਂ ਬੱਚੀ ਨੂੰ ਗੱਲ ਨਾਲ ਲਾ ਕੇ ਰੱਖਿਆ ਉਵੇਂ ਜਿਵੇਂ ਬੱਚੀ ਜਵਾਨ ਹੋ ਗਈ ਮੇਰਾ ਬੇਟਾ ਵੀ ਜਵਾਨ ਹੋ ਗਿਆ ਕਹਿੰਦੀ ਆਪ 'ਚ ਬਹੁਤ ਲੜਿਆ ਕਰਨ ਉਦੋਂ ਤੂੰ ਤੂੰ ਮੈਂ ਮਾੜੀ ਮਾੜੀ ਚੀਜ਼ਾਂ ਪਿੱਛੇ ਤਾਂ ਕਹਿੰਦੀ ਇੱਕ ਦਿਨ ਮੈਂ ਰੋਣ ਲੱਗ ਗਈ ਕਹਿੰਦੀ ਮੇਰਾ ਬੇਟਾ ਕਹਿੰਦਾ ਕਿਉਂ ਰੋਂਦੀ ਹੈ ਕਹਿੰਦੀ ਮੈਂ ਤਾਂ ਰੋਂਦੀ ਵੀ ਤੂੰ ਤੇਰੀ ਭੈਣ ਨਾਲ ਹੀ ਕਿਉਂ ਲੜਦਾ ਹੈ ਵੀ ਤੈਨੂੰ ਪਿਆਰ ਨਾਲ ਕਿਉਂ ਨਹੀਂ ਰੱਖਦਾ ਤੂੰ ਛੋਟਾ ਭਾਈ ਹੋ ਤੇਰੀ ਵੱਡੀ ਭੈਣ ਹੈ ਇੱਜ਼ਤ ਕਰਿਆ ਕਰੋ ਉਹਦੀ ਤੋਂ ਤਾਂ ਕਹਿੰਦਾ ਮੰਮਾ ਰੋ ਨਾ ਅੱਜ ਤੋਂ ਕਦੇ ਨਹੀਂ ਅਸੀਂ ਰਲ ਕੇ ਰਹਾਂਗੇ ਬਸ ਮੈਂ ਮੇਰੀ ਭੈਣ ਨੂੰ ਕੁਛ ਨਹੀਂ ਕਹਿੰਦਾ ਉਹ ਕਹਿੰਦੀ ਠੀਕ ਹੈ ਪੁੱਤ ਦਸਵੀਂ 'ਚ ਕਹਿੰਦੀ ਮੇਰੀ ਬੇਟੀ ਹੋ ਗਈ ਜੀ ਮੋਬਾਈਲ ਲੈ ਕੇ ਦੇਤਾ ਤਾਂ ਫੇਸਬੁੱਕ 'ਤੇ ਕਹਿੰਦੀ ਉਹਨੇ ਅਕਾਊਂਟ ਬਣਾ ਲਏ ਤਾਂ ਉਹਨੇ ਮੈਸੇਜ ਭੇਜਤਾ ਕਿਸੇ ਨੂੰ ਨਾਲੇ ਤਾਂ ਉਹ ਨੱਚਣ ਨੁੱਚ ਕੇ ਆਪਦਾ ਬਣਾਈ ਵੀਡੀਓ ਤਾਂ ਨਾਲੇ ਉਹਨੇ ਕਹਿੰਦੀ ਭੇਜਤਾ ਮੈਂ ਹੀ ਜਿਹੜੀ ਹਾਂ ਕਿਸੇ ਨੂੰ ਮੈਸੇਜ ਤਾਂ ਕਹਿੰਦੀ ਉਹ ਮੈਸੇਜ ਮੇਰੇ ਘਰ ਆਏ ਨੇ ਪੜ੍ਹ ਲਿਆ ਕਿਤੇ ਪੜ੍ਹ ਲਿਆ ਜਦੋਂ ਕਹਿੰਦੀ ਉਹ ਆਇਆ ਬਾਹਰੋਂ ਚੜ੍ਹਿਆ ਚੜ੍ਹਾਇਆ ਆਉਂਦਾ ਕੁੜੀ ਨੂੰ ਕੁੱਟਣ ਲੱਗ ਗਿਆ ਕੁੱਟਣ ਲੱਗ ਗਿਆ ਕਹਿੰਦਾ ਬਾਹਰ ਸਿੱਟਣ ਲੱਗ ਗਿਆ ਕੱਢ ਕੇ ਘਰੋਂ ਤਾਂ ਕਹਿੰਦੀ ਮੈਂ ਕੀ ਹੋ ਗਿਆ ਇਹੋ ਜਿਹੀ ਕੀ ਆਫਤ ਆ ਗਈ ਕਿਉਂ ਕੁੜੀ ਨੂੰ ਕੁੱਟਦੇ ਹੋ ਕਹਿੰਦੇ ਤੈਨੂੰ ਬੜਾ ਪਤਾ ਕੁੜੀ ਨੇ ਕੀ ਕਰਤਾ ਕਹਿੰਦਾ ਮੂੰਹ ਕਾਲਾ ਕਰਾਊ ਸਾਡਾ ਕਹਿੰਦੀ ਮੈਂ ਕੀ ਕਰਤਾ ਇਹਨੇ ਕਹਿੰਦਾ ਐਂ ਕਹਿੰਦੀ ਵੀ ਹੀਜੜੀ ਹੈ ਕਿਸੇ ਨੂੰ ਅਤੇ ਕਹਿੰਦੀ ਮੈਂ ਖੇਚ ਕੀ ਉਹ ਹੈ ਇਹ ਤਾਂ ਹੀਜੜੀ ਹੈ ਤਾਂ ਕਹਿੰਦੀ ਮੇਰੇ ਘਰ ਨੂੰ ਬਹੁਤ ਧੱਕਾ ਲੱਗਿਆ ਗੱਲ ਸੁਣ ਕੇ ਉਸ ਟਾਈਮ ਕਹਿੰਦੀ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਮੈਂ ਕਿਹਾ ਵੀ ਨਹੀਂ ਤੁਹਾਨੂੰ ਦੱਸੀ ਨਹੀਂ ਇਹ ਗੱਲ ਵੀ ਬਾਕੀ ਇਹ ਤਾਂ ਕੁੜੀ ਹੀਜੜੀ ਹੈ ਆਪਣੀ ਵੀ ਠੀਕ ਹੈ ਜਿਹੜਾ ਹੈਗਾ ਤਾਂ ਕਹਿੰਦੀ ਮੇਰੇ ਘਰ ਨੂੰ ਧੱਕਾ ਲੱਗਿਆ ਹੁਣ ਤਾਂ ਬਾਂਹ ਤੋਂ ਫੜ ਕੇ ਗੁੱਸੇ 'ਚ ਆਇਆ ਨੇ ਕਹਿੰਦੀ ਕਹਿੰਦੀ ਜੇ ਹੀਜੜੀ ਵੀ ਹੈ ਕਹਿੰਦੇ ਫਿਰ ਮੇਰੇ ਜਲੂਸ ਜ਼ਰੂਰ ਕਢਾਉਣਾ ਲੋਕਾਂ 'ਚ ਮੈਂ ਹੀਜੜੀ ਹਾਂ ਦੱਸ ਦੱਸ ਕੇ ਕਹਿੰਦੇ ਠੀਕ ਹੈ ਤਾਂ ਉਹਨੇ ਬਾਹਰ ਮਾਰੀ ਕਹਿੰਦੀ ਗੇਟ ਤੋਂ ਬਾਹਰ ਮਾਰੀ ਕੁੜੀ ਕਹਿੰਦੀ ਰੋਂਦੀ ਰੋਂਦੀ ਬਾਹਰ ਭੱਗ ਗਈ ਕਹਿੰਦੀ ਉੱਥੇ ਅੱਗੇ ਕਿਤੇ ਕੁੜੀ ਨੂੰ ਗੁੰਡੇ ਛੇੜਨ ਲੱਗੇ ਲਫੰਗੇ ਮੁੰਡੇ ਛੇੜਨ ਲੱਗੇ ਕੁੜੀ ਨੂੰ ਕੁੜੀ ਡਰਨ ਲੱਗ ਗਈ ਅੰਦਰੋਂ ਬਾਹਰ ਕੱਢੀ ਨਹੀਂ ਸੀ ਕਦੇ ਪਿਆਰ ਵਾਲਾ ਕਰਦੇ ਸੀ ਮਾਂ ਪਿਓ ਉਹਨੂੰ ਕੀ ਪਤਾ ਕਿਵੇਂ ਕੋਈ ਛੇੜਖਾਨੀਆਂ ਕਰਦਾ ਤਾਂ ਕਹਿੰਦੀ ਛਾਂ ਰਾਤ ਦਾ ਟਾਈਮ ਸੀ ਤਾਂ ਕੁੜੀ ਡਰਦੀ ਕਹਿੰਦੀ ਉਰਾਂ ਪਰਾਂ ਦੇਖੇ ਤਾਂ ਉੱਧਰੋਂ ਇੱਕ ਹੀਜੜੇ ਦੀ ਗੱਡੀ ਆ ਰਹੀ ਸੀ ਕੁਦਰਤੀ ਤਾਂ ਕਹਿੰਦੀ ਉਹਨਾਂ ਨੇ ਕੁੜੀ ਨੂੰ ਬਚਾਇਆ ਅਤੇ ਕੁੜੀ ਨੂੰ ਵਿੱਚ ਬਿਠਾ ਲਿਆ ਆਪਦੇ ਨਾਲ ਆਪਦੇ ਘਰ ਲੈ ਆਏ ਘਰ ਲਏ ਕੁੜੀ ਨੂੰ ਇੱਕ ਰੂਮ ਦੇਤਾ ਵੀ ਬੇਟੇ ਤੂੰ ਇਹ 'ਚ ਰਹਿ ਲਿਆ ਅੱਜ ਦੀ ਰਾਤ ਕੱਲ੍ਹ ਨੂੰ ਆਪਦੇ ਘਰੇ ਵਗ ਜੀ ਤਾਂ ਕਹਿੰਦੀ ਮੈਂ ਰਾਤ ਨੂੰ ਜੀ ਹੀਜੜਿਆਂ ਦਾ ਹਾਲ ਦੇਖਿਆ ਕਹਿੰਦੀ ਉਹ ਕਿਵੇਂ ਰੋਂਦੇ ਸੀ ਕਹਿੰਦੀ ਸ਼ਰਾਬਾਂ ਪੀ ਪੀ ਕਹਿੰਦੇ ਸਾਡੀ ਮਜਬੂਰੀ ਹੈ ਨੱਚਣਾ ਸਾਡਾ ਜੀ ਨਹੀਂ ਕਰਦਾ ਲੋਕਾਂ ਮੂਹਰੇ ਨੱਚਣਾ ਤਾਂ ਕਹਿੰਦੀ ਉਹ ਬਹੁਤ ਰੋਂਦੇ ਸੀ ਤਾਂ ਕਹਿੰਦੀ ਮੈਂ ਉਸੇ ਟਾਈਮ ਵੀ ਮੈਂ ਸਾਰਾ ਕੁਛ ਉਹਨੇ ਦੇਖਿਆ ਕੁੜੀ ਨੇ ਤਾਂ ਕਹਿੰਦੀ ਜਦੋਂ ਮੈਂ ਸਵੇਰੇ ਝਾੜੂ ਮਾਰੀ ਜਾਵਾਂ ਭੈਣ ਕਹਿੰਦੀ ਤਾਂ ਬੈੱਲ ਵੱਜੀ ਬਾਹਰੋਂ ਕਹਿੰਦੀ ਮੈਂ ਜਾ ਗਈ ਮੇਰੇ ਘਰ ਆ ਤਾਂ ਅੰਦਰ ਸੀ ਅਜੇ ਤਾਂ ਕਹਿੰਦੀ ਉਹ ਵੀ ਖੜਾ ਹੋ ਗਿਆ ਬੈੱਡ ਤੋਂ ਉੱਠ ਕੇ ਤਾਂ ਕਹਿੰਦੀ ਜਾ ਕੇ ਮੈਂ ਗੇਟ ਖੋਲ੍ਹਿਆ ਵੀ ਕੌਣ ਹੈ ਤਾਂ ਕਹਿੰਦੀ ਮੇਰੀ ਧੀ ਬਾਹਰ ਖੜੀ ਭੱਜ ਕੇ ਮੈਨੂੰ ਚਿੰਬੜ ਗਈ ਕਹਿੰਦੀ ਮੰਮਾ ਮੈਂ ਨਹੀਂ ਜਾਂਦੀ ਕਿਤੇ ਵੀ ਮੈਂ ਤਾਂ ਆਪਦੇ ਘਰੇ ਹੀ ਰਹੂੰਗੀ ਕਹਿੰਦੀ ਉਹਦਾ ਡੈਡੀ ਖੜਾ ਉਹਨੂੰ ਚਿੰਬੜੀ ਭੱਜ ਕੇ ਜਾ ਕੇ ਡੈਡੀ ਜੀ ਬਾਹਰ ਕੁਛ ਨਹੀਂ ਬਣਦਾ ਬੱਚਿਆਂ ਦਾ ਮੈਨੂੰ ਤਾਂ ਰਾਤ ਐਂ ਹੋ ਗਿਆ ਸੀ ਮੈਂ ਕਹਿੰਦੀ ਮੈਂ ਨਹੀਂ ਹੁਣ ਕਦੇ ਵੀ ਮੈਂ ਤਾਂ ਆਪਦੇ ਪਰਿਵਾਰ 'ਚ ਰਹੂੰਗੀ ਮੈਂ ਹੀਜੜੀ ਹਾਂ ਮੈਨੂੰ ਵੀ ਪਤਾ ਕਹਿੰਦੀ ਤੁਹਾਨੂੰ ਪਤਾ ਲੱਗ ਗਿਆ ਹੁਣ ਪਰ ਹੀਜੜੇ ਜੂਨ ਬਹੁਤ ਮਾੜੀ ਹੈ ਕਹਿੰਦੀ ਮੈਨੂੰ ਹੀਜੜੇ ਚੱਕ ਕੇ ਲੈ ਗਏ ਸੀ ਐਂ ਕਰਕੇ ਉਹਨਾਂ ਨੇ ਮੈਨੂੰ ਸਾਰੇ ਮੈਂ ਡਰਾਮਾ ਦੇਖ ਲਿਆ ਰਾਤ ਉਹਨਾਂ ਦਾ ਕਹਿੰਦੀ ਮੈਂ ਤਾਂ ਪੜ੍ਹੂੰਗੀ ਵੱਧ ਤੋਂ ਵੱਧ ਪੜ੍ਹੂੰਗੀ ਆਪਣੀ ਜ਼ਿੰਦਗੀ ਬਣਾਊਂਗੀ ਆਪਦੇ ਪੈਰਾਂ 'ਤੇ ਖੜੀ ਹੋਊਂਗੀ ਬਸ ਕਹਿੰਦੀ ਮੈਂ ਆਹੀ ਕਰੂੰਗੀ ਲੋਕਾਂ ਦਾ ਭਲਾ ਕਰੂੰਗੀ ਤਾਂ ਕਹਿੰਦੀ ਮੇਰੀ ਬੇਟੀ ਨੇ ਦਿਨ ਰਾਤ ਪੜ੍ਹਨਾ ਸ਼ੁਰੂ ਕਰਤਾ ਕਹਿੰਦੀ ਬਸ ਕਮਲਿਆਂ ਵਾਂਗੂ ਲੱਗੀ ਰਿਹਾ ਕਰੇ ਤਾਂ ਡਾਕਟਰ ਬਣ ਗਈ ਤਾਂ ਉਹਦਾ ਭਰਾ ਵੀ ਕਹਿੰਦੀ ਵਧੀਆ ਸੀ ਤਾਂ ਕਹਿੰਦੀ ਉਹ ਵੀ ਉਹਦਾ ਪੂਰਾ ਸਾਥ ਦਿੰਦਾ ਹੀ ਬਣਦੀ ਭੈਣ ਭਰਾਵਾਂ ਦੀ ਡਾਕਟਰ ਬਣ ਗਈ ਜਦੋਂ ਕਹਿੰਦੀ ਉਹਦੇ ਭਰਾ ਵੀ ਉਹ ਸਾਥ ਦਿਆ ਕਰ ਉਹਨੇ ਇੱਕ NGO ਖੋਲ੍ਹ ਲਿਆ ਭੈਣ ਭਰਾਵਾਂ ਨੇ ਹੀਜੜਿਆਂ ਵਾਸਤੇ ਵੀ ਉਹਨਾਂ ਦੀ ਹੈਲਪ ਕਰਿਆ ਕਰਾਂਗੇ ਆਪਾਂ ਡਾਕਟਰ ਰੱਖ ਲਏ ਡਾਕਟਰ ਆਪ ਵੀ ਸੀ ਵੀ ਜਿਵੇਂ ਉਹਨਾਂ ਨੂੰ ਕੋਈ ਤਕਲੀਫ ਹੋਏ ਸਾਡੇ ਕੋਲ ਦਵਾਈ ਫਰੀ ਲੈ ਕੇ ਜਾਇਆ ਕਰੋ ਇਹ ਬਹੁਤ ਸਹੂਲਤਾਂ ਦਿੱਤੀਆਂ ਉਹਨਾਂ ਨੇ ਹੀਜੜਿਆਂ ਨੂੰ ਵੀ ਇਹਨਾਂ ਦਾ ਕੋਈ ਹੁੰਦਾ ਨਹੀਂ ਵਿਚਾਰਿਆਂ ਦਾ ਤਾਂ ਕਹਿੰਦੀ ਇਸ ਕਰਕੇ ਵੀ ਜਦੋਂ ਆਪਣੇ ਆਪ ਦੇ ਧੀਆਂ ਪੁੱਤ ਚਾਹੇ ਇਹੋ ਜਿਹੇ ਹੋਣ ਆਪਾਂ ਨੂੰ ਘਰੋਂ ਬਾਹਰ ਨਹੀਂ ਸਿੱਟਣੇ ਚਾਹੀਦੇ ਕਦੇ ਵੀ ਹੀਜੜਿਆਂ 'ਚ ਰਲਾਉਣੇ ਨਹੀਂ ਚਾਹੀਦੇ ਵੀ ਜਾਓ ਨੱਚ ਲਓ ਹੀਜੜਿਆਂ 'ਚ ਉਹਨਾਂ ਨੂੰ ਇਹੋ ਜਿਹੀ ਸਿਆਣਪ ਦਿਓ ਵੀ ਪੜ੍ਹ ਲਿਖ ਕੇ ਜ਼ਿੰਦਗੀ ਆਪਦੇ ਪੈਰਾਂ 'ਤੇ ਖੜ੍ਹੇ ਹੋ ਜਾਓ ਕੋਈ ਜੋਬ ਕਰ ਲਓ ਕੋਈ ਪ੍ਰਾਈਵੇਟ ਜੋਬ ਕਰ ਲਓ ਸਰਕਾਰੀ ਮਿਲਦੀ ਸਰਕਾਰੀ ਲੈ ਲਓ ਵੀ ਆਪਦੇ ਢਿੱਡ ਵਾਸਤੇ ਨੱਚਣਾ ਤਾਂ ਨਾ ਪਵੇ ਲੋਕਾਂ ਦੇ ਅੱਗੇ ਵੀ ਇਹੋ ਜਿਹੀ ਮਜਬੂਰੀ ਨਾ ਉਹਨਾਂ ਦੀ ਬਣੇ ਵਿਚਾਰਿਆਂ ਦੀ ਜੇ ਆਪਾਂ ਨੂੰ ਪਤਾ ਲੱਗ ਜਾਂਦਾ ਆਪਣਾ ਬੱਚਾ ਹੀਜੜਾ ਤਾਂ ਕਦੇ ਵੀ ਉਹਨੂੰ ਐਂ ਘਰੋਂ ਨਾ ਕੱਢੋ ਦੂਜੇ ਬੱਚਿਆਂ ਵਾਂਗੂ ਪਾਲੋ ਚੰਗੇ ਸੰਸਕਾਰ ਦਿਓ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਤਾਂ ਜੇ ਆਪਣੀ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਨੂੰ ਸਾਡੀ ਕਹਾਣੀ ਸੁਣਨ ਵਾਸਤੇ